ਸਤਨਾਮ ਵਾਹਿਗੁਰੂ ਸਾਹਿਬ ਜੀ ਇੱਕ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਆਦ ਪੂਰਨ ਮਧ ਪੂਰਨ ਅੰਤ ਪੂਰਨ ਪਰਮੇਸ਼ਵਰ ਹੈ ਸਿਮਰੰਤ ਸੰਤ ਸਰਵਥਰ ਰਮਣ ਨਾਨਕ ਅਘਨਾਸ਼ਨ ਜਗਦੀਸ਼ਰ ਤੁਧ ਆਗੈ ਅਰਦਾਸ ਹਮਾਰੀ ਜਿਉ ਪਿੰਡ ਸਭ ਤੇਰਾ ਕੋ ਨਾਨਕ ਸਭ ਤੇਰੀ ਵਡਿਆਈ ਕੋਈ ਨਾ ਨ ਜਾਣੇ ਕੋ ਨਾਨਕ ਸਭ ਤੇਰੀ ਵਡਿਆਈ ਕੋਈ ਨਾ ਨ ਜਾਣੇ ਮੇਰਾ ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਆਪ ਸੰਗਤਾਂ ਵੱਲੋਂ ਪ੍ਰਬੰਧਕਾਂ ਵੱਲੋਂ ਹੁਕਮ ਕਰਕੇ ਜੋ ਸੇਵਾ ਬਖਸ਼ੀ ਗਈ ਹੈ ਗੁਰੂ ਜੀ ਦੀ ਕਿਰਪਾ ਦੁਆਰਾ ਤੁਹਾਡੇ ਚਰਨਾਂ ਵਿੱਚ ਬੇਨਤੀਆਂ ਕਰਨ ਵਾਸਤੇ ਗੁਰਮਤਿ ਦੀ ਰੋਸ਼ਨੀ ਵਿੱਚ ਗੁਰਸ਼ਬਦ ਦੀ ਸਾਂਝ ਪਾਉਣ ਵਾਸਤੇ ਜੋ ਸਮਾਂ ਤੁਸੀਂ ਬਖਸ਼ਿਆ ਹੈ ਬਹੁਤ ਬਹੁਤ ਧੰਨਵਾਦ। ਆਪ ਸਮੂਹ ਮਾਈ ਭਾਈ ਸੰਗਤਾਂ ਘੱਲੂਘਾਰੇ ਦੀ ਮਹਾਂ ਯਾਦ ਵਿੱਚ, ਸ਼ਹੀਦਾਂ ਸਿੰਘਾਂ ਦੀ ਮਹਾਨ ਯਾਦ ਵਿੱਚ, ਸਤਿਗੁਰਾਂ ਦੇ ਸੱਚਖੰਡੀ ਦਰਬਾਰ ਵਿੱਚ ਸੱਜ ਕੇ ਸਰਵਣ ਭਗਤੀ ਕਰ ਰਹੇ ਹੋ। ਦਾਸ ਨੂੰ ਜਿੰਨਾ ਸਮਾਂ ਤੁਸੀਂ ਬਖਸ਼ਿਆ, ਸੁਖਮਨੀ ਸਾਹਿਬ ਦੀ ਅੱਧੀ ਤੁਕ ਦੀ ਵਿਚਾਰ ਹੀ ਤੁਹਾਡੇ ਨਾਲ 20 ਦਿਨ ਵਿੱਚ ਹੋਣੀ ਹੈ, ਸਿਰਫ ਅੱਧੀ ਤੁਕ। ਉਹ ਤੁਕ ਹੈ ਬਿਨ ਬੂਝੇ ਮਿਥਿਆ ਸਭ ਪਏ, ਬਸ ਇੰਨੀਓ ਤੁਕ ਬਹੁਤ ਹੈ ਜੇ ਸਾਡੇ ਵਿਚਾਰ ਵਿੱਚ ਆ ਜਾਵੇ। ਬਿਨ ਬੂਝੇ ਮਿਥਿਆ ਸਭ ਹੈ। ਬਹੁਤ ਕੀਮਤੀ ਅਮੋਲਕ ਬਚਨ ਨੇ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ। ਦਾਸ ਨੂੰ ਕਿਰਪਾ ਕੀਤੀ ਸਵਾਮੀ ਬ੍ਰਹਮ ਦੇਵ ਜੀ ਹਰਿਦੁਆਰ ਵਾਲੇ ਮਹਾਨ ਪੂਜਨੀਕ ਵਿਦਵਾਨ ਜਿਨ੍ਹਾਂ ਨੇ ਵਿਆਹ ਕਰਨ ਦੀ ਦਾਤ ਦਾਸ ਨੂੰ ਬਖਸ਼ੀ।
ग्रंथ पढ़ते व्या करन दे श्रोतियां विच कोई प्रेमी होवेगा जिन्हें व्याकरण दी जानकारी लई होवे। व्याकरण दा बहुत ऊंचा ग्रंथ है, लघु कौम दी सिद्धांत, लघु कौम दी सिद्धांत। उहदे विच विद्वान ने एक तुक लिखी है बिल्कुल साक्षात बाणी दे मुताबिक। ओ विद्वान कहिंदा है नतु श्रवणं सत्यं नतु दृष्टं सत्यं अनुभवं सत्यं जानन्ति। इन्ने कीमती बोल कुजे दे विच समुद्र नूं भर दिता उस विद्वान ने। नतु दृष्टं सत्यं नतु श्रवणं सत्यं अनुभवं सत्यं जानन्ति। मैं बेनती करा सब्जेक्ट शुरू करन तो पहला आम मैं बेनती करदा हुंना अपने भाईचारे नू के प्रमाण जरूर दो, क्योंकि बिना प्रमाण न सिद्ध होते। शास्त्र मन गए प्रमाण तो बिना किसी गल की सिद्धि नहीं होंदी, प्रमाण देने पैने। तुहानू सिखा नू ते इहदा सब तो ज्यादा ही पता होना, क्योंकि कचहरियां विच आपां खासे गेड़े मारदे रहिंदे। उसे जज नूं भी पता हुंदा, वकील नूं भी पता हुंदा इन्हें चोरी कीती है, पर गवाही तो मिला फैसला नहीं हुंदा। आखो सतनाम, प्रमाण लवेगा चाहे उन्हूं पता भी होवे। इस करके सारी बाणी प्रमाणा नाल भरी हुई है, प्रमाण तो बिना सिद्धि नहीं हुंदी। सो प्रमाण दो। बेनती करा के कीर्तन विच धारना भी पढ़ो, पढ़ लो कोई नहीं, पर मेरी हथ बन के बेनती है प्रमाण ओ दो जो गुरमत दी कसवटी ते पूरा उतरदा होवे। बाणी दी धारना ओ पढ़ो जो बाणी दी कसवटी ते पूरी उतरदी है। ए नहीं के 100% कच्चा विच असी ठोठा माल भर के सुना दीए। देखो इस विद्वान दी कसवटी, उन्हें वचन कीता नतु दृष्टं सत्यं, जो देख रहे हो सच नहीं है। एदी पंजाबी है संस्कृत दी, नतु दृष्टं सत्यं, जो देख रहे हो सच नहीं है। थोड़ा जिहा ध्यान वधाउणा पऊगा तुहानू। जो देख रहे हो सच नहीं है। देखो गुरमत दी कसवटी ते तारो उस नूं, दृष्ट मान है सगल मथेना। उसे तुक नूं गुरु बाणी ने कह दिता, जो तेरियां अखां देख रही ने झूठ है, जो दृष्टि विच आ गया मिथ्या है। वह भी यही बचन कहिंदा है नतु दृष्टं सत्यं, ते थोड़े जे प्यार विच आए हो तुहाडे कम आउणगे बचन के जो आपां देख रहे हैं वह झूठ क्यों है। समझना इहनूं, आपां जो कुछ देख रहे हैं गुरु ग्रंथ साहिब जी कहिंदे झूठ है, पकड़ विच लिया हो बेनती। क्यों झूठ है? आपां देखण वाले खुद झूठ है। अज कहे आखो सत, जदों देखण वाले ही झूठ है उहनूं सच दिखूगा किथे? देखण वाले दी अख झूठी है, उह सच नूं वेखेगी किवें? नहीं नहीं, सब कुछ देख रहे हैं मिथ्या, क्योंकि देखण वाला खुद मिथ्या है। जे सच नूं वेखणा है तां सच तां पर जाणीए जां हृदय सच्चा होए, फिर कितें सच दिख सकदा है। मैं इको तुक दे आले दुआले बेनतियां करनियां, बिन बूझे मिथ्या सब भय। इको अद्धी तुक बहुत है। वो विद्वान कहना नतु दृष्टं सत्यं, जो देख रहे हैं मिथ्या है। अगली तुक सुनो, नतु श्रवणं सत्यं। किड्डा उच्चा ख्याल दे रहे विद्वान है, कहना जो कुछ सुन रहे हैं वो भी झूठ है, वो भी सच नहीं है। ताई लिखना पिया साडे सतगुरां नूं कि जे सुनना है तां सच नूं सुनो, सुनो सत बाणी। जे बाकी कुछ सच हुंदा ते कानू साडे कन्नां नूं कहिंदे तुहानूं सच्चे सुनन नूं भेजे इत्थे। सतगुरु बिना और कच्ची है बाणी। एदा प्रमाणिक तुहाडे घर दा दिन्ना मैं।
ਆਪਾਂ ਬੱਚੀਆਂ ਦੇ ਰਿਸ਼ਤੇ ਕਰਦੇ ਹਾਂ ਵਿਚੋਲੇ ਵਿਚੋਲਾ ਬੜੀਆਂ ਗੱਲਾਂ ਸੁਣਾਉਂਦਾ ਵੀ ਆ ਕੇ ਉਹ ਨਾਨਕੇ ਬੜੇ ਤਕੜੇ ਹੈ ਜ਼ਮੀਨ ਬਹੁਤ ਹੈ ਮੁੰਡਾ ਬੜਾ ਪੜਿਆ ਹੋਇਆ ਹੈ ਮੁੰਡੇ ਦਾ ਸੁਭਾਅ ਬਹੁਤ ਹੈ ਮਾਮੇ ਬੜੇ ਤਕੜੇ ਹੈ ਸੱਸ ਬੜੀ ਲਾਇਕ ਹੈ ਸੁਣਿਆ ਨਾ ਸਭ ਕੁਝ ਕੀ ਸੁਣਨ ਤੋਂ ਫਾਇਦਾ ਹੋਇਆ ਤੀਏ ਮਹੀਨੇ ਤਾਂ ਟੈਲੀਫੋਨ ਆ ਗਿਆ ਕਿ ਕੁੜੀ ਮਾਰਤੀ ਸਤਨਾਮ ਨਦੂ ਸਲੋਮਣ ਸਤਿਆਮ ਤੁਹਾਡੇ ਵਿਚ ਕੋਈ ਅਰਬੀ ਪੜਿਆ ਹੋਵੇ ਤੇ ਮੈਨੂੰ 100% ਸੱਚ ਬੋਲੇ ਅਰਬੀ ਵਿਚ ਤੇ ਜਦੋਂ ਮੈਨੂੰ ਉਹਦੇ ਅਰਥਾਂ ਦਾ ਹੀ ਪਤਾ ਨੀ ਮੈਂ ਸਮਝਿਆ ਹੀ ਨਹੀਂ ਮੇਰੇ ਖਾਤਰ ਸੱਚ ਕਦ ਹੈ ਕਿੰਨਾ ਸੱਚ ਬੋਲੀ ਜਾਵੇ ਕੋਈ ਜਦ ਮੈਂ ਉਸ ਸੱਚ ਨੂੰ ਜਾਣਿਆ ਹੀ ਨਹੀਂ ਹੈ ਤਾਂ ਹੀ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਜੀ ਨੇ ਹਦਾਇਤ ਕੀਤੀ ਪ੍ਰੇਮੀਓ ਕਹੀ ਨਾ ਜਾਓ ਬਾਣੀ ਸੱਚੀ ਹੈ ਕਹਿ ਕੇ ਨੀ ਸਰਨਾ ਸਰਨਾ ਕੀ ਹੈ ਕਹਿ ਕੇ ਕਿਤਾਬਾਂ ਥੱਕੇ ਗਏ ਅੱਜ ਖੇਰ ਕੋ ਸਤਨਾਮ ਬਾਬੇ ਦਾਦੇ ਸੱਚੀ ਹੈ ਬਾਣੀ ਸੱਚੀ ਹੈ ਬਾਣੀ ਕਹਿੰਦੇ ਨਹੀਂ ਨਹੀਂ ਇਹ ਕਹਿ ਕੇ ਨੀ ਸਰਨਾ ਸਤਿਗੁਰ ਕੀ ਬਾਣੀ ਸਤ ਕਰ ਜਾਣੋ ਗੁਰ ਸਿੱਖੋ ਇਸ ਸੱਚ ਨੂੰ ਜਾਣਨ ਦੀ ਕੋਸ਼ਿਸ਼ ਕਰੋ ਸਤ ਕਰ ਜਾਣੋ ਉੱਥੇ ਹੀ ਆਪਾਂ ਕਮਜ਼ੋਰੀ ਦਿਖਾ ਗਏ ਹੁਣ ਉੱਥੇ ਹੀ ਬਹੁਤ ਵੱਡੀ ਢਿੱਲ ਦਿਖਾ ਗਈ ਸਿੱਖ ਕੌਮ ਕਿ ਬਾਣੀ ਦੇ ਅਖੰਡ ਪਾਠ ਬੜੇ ਬਾਣੀ ਦੇ ਜਾਪ ਬੜੇ ਲੰਗਰ ਬੜੇ ਮਾਲਾ ਦੇ ਫੇਰ ਕਦੇ ਪਤਾ ਨੀ ਕਿੰਨੇ ਮਣਕੇ ਮੈਂ ਤੋੜਤੇ ਹੋਣੇ ਮਾਲਾ ਕਿੰਨੀਆਂ ਤੋੜਤੀ ਹੋਣੀਆਂ ਫੇਰ ਫੇਰ ਕੇ ਜਿਹਦੀ ਮਾਲਾ ਫੇਰੀ ਉਹ ਤਾਂ ਪਤਾ ਹੀ ਨੀ ਕੌਣ ਹੈ ਸਤਨਾਮ ਉਹਨੂੰ ਜਾਣੇ ਹੀ ਨੀ ਹੈ ਗਪਸ਼ਾ ਨਾ ਕਰਿਓ ਮੇਰੀ ਬੇਨਤੀ ਦਾ ਰੁਮਾਲੇ ਚੜਾਓ ਚੰਗੇ ਤੋਂ ਚੰਗੇ ਕਿਹੜਾ ਪ੍ਰਸ਼ਾਦ ਦੇ ਖੁੱਲੇ ਗੱਫੇ ਲਵਾਓ ਬਾਬਾ ਜੀ ਨੂੰ ਸੰਖ ਮਰਮਰ ਲਾਓ ਸਿਵਨੇ ਚਾਂਦੀ ਦੀਆਂ ਪਾਲਕੀਆਂ ਬਣਾਓ ਪਰ ਬੇਨਤੀ ਹੈ ਜਿਹਨੂੰ ਰੁਮਾਲਾ ਦੇ ਰਹੇ ਹੋ ਜਿਹਨੂੰ ਕਿਹੜਾ ਪ੍ਰਸ਼ਾਦ ਚਕਾ ਰਹੇ ਹੋ ਉਹਨੂੰ ਜਾਣਨ ਦੀ ਵੀ ਕੋਸ਼ਿਸ਼ ਕਰੋ ਕੌਣ ਹੈ ਅਜਿਹੇ ਅਖੋ ਸਤਨਾਮ ਕਿ ਪ੍ਰਸ਼ਾਦ ਦੇ ਹੀ ਗੱਫੇ ਲਵਾਈਏ ਨੇ ਛੱਗੀ ਜਾ ਤੂੰ ਚੁੱਪ ਕਰਕੇ ਆ ਤੈਨੂੰ ਲਿਆ ਤਾਂ 15,000 ਦਾ ਰੁਮਾਲਾ ਬਾਬਾ ਜੀ ਪਹਿਨੋ ਉਹ ਜਿਹਦੇ ਉੱਪਰ ਮਾਲਾ ਦਿੱਤੇ ਉਹ ਕੌਣ ਹੈ ਮੈਂ ਬੇਨਤੀ ਕਰਾਂ ਸਿੱਖੋ ਜੇ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਗਿਆਨ ਦੁਨੀਆਂ ਨੂੰ ਦੇ ਦਿੰਦੇ ਇਹ ਸ਼ਹੀਦਾਂ ਦੀਆਂ ਕੁਰਬਾਨੀਆਂ ਰਾਸ ਆ ਜਾਂਦੀਆਂ ਜਿੰਨੀਆਂ ਕੁਰਬਾਨੀਆਂ ਕੋਈ ਤੋੜ ਨਹੀਂ ਸਕਦਾ ਮੇਰੇ ਵਰਗੇ ਇੱਥੇ ਕਹਿ ਜਾਂਦੇ ਤੁਸੀਂ ਸੁਣ ਕੇ ਤੁਰ ਜਾਂਦੇ ਹੋ ਉਹ ਸੰਤਾਪ ਭਾਈ ਸਾਹਿਬ ਬੈਠੇ ਦਾਸ ਨੇ ਤਾਂ ਅੱਖੀ ਦੇਖੇ ਵਿੱਚ ਸਾਰਾ ਸੰਤਾਪ ਜੋ ਸਿੱਖਾਂ ਨੇ ਭੋਗਿਆ ਡੇਢ ਸੌ ਸਿੰਘਾਂ ਦਾ ਲੰਗਰ ਜਾਂਦਾ ਸੀ ਡੇਰੇ ਤੋਂ ਅੱਖੀ ਵੇਖੇ ਸਭ ਕੁਝ ਅਸੀਂ ਤਾਂ ਗੱਲਾਂ ਕਰਕੇ ਤੁਰ ਜਾਂਦੇ ਤੇ ਕੋਈ ਤੁਹਾਡੇ ਵਿੱਚੋਂ ਗੁੱਸਾ ਵੀ ਕਰੂਗਾ ਜਿਨ੍ਹਾਂ ਨੂੰ ਕੱਖ ਵੀ ਪਤਾ ਨਹੀਂ ਹੈਗਾ ਖਾਲਿਸਤਾਨ ਦਾ ਸ਼ਹੀਦਾਂ ਦਾ ਉਹ ਵੀ ਇੱਥੇ ਨਾਰੇ ਲਾ ਕੇ ਚੌਧਰੀ ਬਣੇ ਹੋਏ ਨੇ ਸਤਨਾਮ ਕਹਿੰਦੇ ਨਾਰੇ ਹੀ ਖਾਲਿਸਤਾਨ ਹੈ ਨਹੀਂ ਸਮਝਣਾ ਮੇਰੀ ਬੇਨਤੀ ਨੂੰ ਇਹਨੂੰ ਜਾਣੋ ਨਾ ਦੇਖਣਾ ਸੱਚੇ ਨਾ ਸੁਣਨਾ ਸੱਚੇ ਸੱਚ ਕੀ ਹੈ ਅਨੁਭਵੰ ਸਤਿਅੰ ਜਾਣੰਤੀ ਗੁਰਮੁਖ ਪਿਆਰੇ ਬੈਠੇ ਸੁਣ ਰਹੇ ਨੇ ਸਭ ਤੋਂ ਪਹਿਲਾ ਮਹਾਨ ਟੀਕਾ ਗੁਰੂ ਗ੍ਰੰਥ ਸਾਹਿਬ ਜੀ ਦਾ ਫਰੀਦਕੋਟ ਦਾ ਟੀਕਾ ਹੈ ਜੋ ਅੱਧੀ ਹਿੰਦੀ ਅੱਧੀ ਪੰਜਾਬੀ ਹੈ ਸੰਸਕ੍ਰਿਤ ਵਿੱਚ ਤਾਂ ਪਹਿਲਾਂ ਵੀ 350 ਸਾਲ ਟੀਕਾ ਬਣ ਚੁੱਕੇ ਹੈ ਪਰ ਉਹ ਹਰ ਬੰਦਾ ਸਮਝ ਨਹੀਂ ਸਕਦਾ ਉਹਨੂੰ ਉਹਦੇ ਵਿੱਚ ਮੁੱਖ ਗਿਆਨੀ ਸੀ ਗਿਆਨੀ ਬਦਨ ਸਿੰਘ ਜੀ ਸਿੱਖਾਂ ਵਾਲੇ ਹੋਰ ਟੀਮ ਸੀ ਨਾਲ ਤੇ ਉਸ ਟੀਕੇ ਦੀ ਸੁਧਾਈ ਕੀਤੀ ਹੈ ਸਿੰਘ ਸਾਹਿਬ ਗਿਆਨੀ ਸ਼ਮੇਰ ਸਿੰਘ ਜੀ ਪਟਨਾ ਸਾਹਿਬ ਵਾਲਿਆਂ ਨੇ ਗਿਆਨੀ ਸ਼ਮੇਰ ਸਿੰਘ ਜੀ ਦੇ ਬਾਬਤ ਮੈਂ ਵੱਡੇ ਮਹਾਂਪੁਰਸ਼ ਗਿਆਨੀ ਗੁਰਬਚਨ ਸਿੰਘ ਮਹਾਰਾਜ ਜੀ ਦੇ ਮੁੱਖ ਤੋਂ ਬਚਨ ਸੁਣੇ ਕਥਾ ਵਿੱਚ ਗਿਆਨੀ ਸ਼ਮੇਰ ਸਿੰਘ ਜੀ ਬਾਬਤ ਕਹਿੰਦੇ ਇਹੋ ਜਿਹੇ ਵਿਦਵਾਨ ਮੁੜ ਕੇ ਨਹੀਂ ਜੰਮਦੇ ਹੁੰਦੇ ਅੱਜ ਕੇ ਆਖੋ ਸਤ ਉਹਨਾਂ ਦੇ ਮੁੱਖ ਤੋਂ ਬਚਨ ਉਚਾਰੇ ਹੋਏ ਨੇ ਖਾਲਸਾ ਸ਼ਤਕ 10 ਕੁਰ ਪ੍ਰਕਾਸ਼ ਦਰਸ਼ਨ ਸੂਰਜ ਪ੍ਰਕਾਸ਼ ਤੋਂ 60 ਸਾਲ ਪਹਿਲਾਂ ਜੇ ਸਿੱਖ ਇਤਿਹਾਸ ਕਿਸੇ ਨੇ ਲਿਖਿਆ ਤਾਂ ਗਿਆਨੀ ਸ਼ਮੇਰ ਸਿੰਘ ਜੀ ਨੇ ਲਿਖਿਆ ਪਟਨਾ ਸਾਹਿਬ 60 ਸਾਲ ਪਹਿਲਾਂ ਸੂਰਜ ਪ੍ਰਕਾਸ਼ 60 ਸਾਲ ਬਾਅਦ ਵਿੱਚ ਲਿਖਿਆ ਗਿਆ ਕੈਥਲ ਵਿੱਚ ਉਹਨਾਂ ਨੇ ਸੁਧਾਈ ਕੀਤੀ ਸੀ ਪਰ ਇੱਕ ਗੱਲ ਦੇ ਵਿੱਚ ਪਹਿਲਾ ਵਰਕਾ ਪੜ੍ਹੇ ਕਦੇ ਤੁਹਾਨੂੰ ਮਿਲੇ ਫਰੀਦਕੋਟ ਦਾ ਟੀਕਾ ਉਹ ਤਾਂ ਮੇਰੀ ਮਗਜ ਕਪਾਈ ਹੈ ਪੜ੍ਹਨ ਦੀ ਹੁਣ ਲੋੜ ਹੀ ਨਹੀਂ ਪੜ੍ਹੇ ਤੇ ਬਿਨਾਂ ਹੀ ਸਰਿਆ ਪਿਆ ਸਤਨਾਮ ਜਿਹੜੀ ਜੱਟ ਦੀ ਕਣਕ ਉਈ ਕਾਲੀ ਹੈ ਉਹ ਜੂਰੀਆ ਪਾ ਕੇ ਕੀ ਲੋੜ ਹੈ ਇੱਥੇ ਗੱਲਾਂ ਬਾਤਾਂ ਨਾਲੇ ਸਾਡਾ ਸਰਿਆ ਹੋਇਆ ਪ੍ਰੇਮੀਓ ਸੰਭਵ ਕੋਈ ਤੁਹਾਨੂੰ ਬੇਨਤੀ ਹੈ ਜੇ ਸ਼ਹੀਦਾਂ ਦੀ ਯਾਦ ਮਨਾ ਰਹੇ ਹੋ
ਨਕਲਾਂ ਤੋਂ ਬਚ ਜੋ ਨਕਲਾਂ ਤੋਂ। ਕਥਾ ਵਾਚਕ ਨਕਲ, ਕੀਰਤਨ ਨਕਲ, ਢੱਡ ਸਾਰੀਆਂ ਨਕਲ, ਹੁਕਮਨਾਮਾ ਲੈਣੇ ਉਹ ਵੀ ਕਿਸੇ ਗਾਉਣ ਵਾਲੇ ਦੀ ਨਕਲ, ਆਖੋ ਸਤਨਾ, ਉਹ ਵੀ ਕਿਸੇ ਗਾਉਣ ਵਾਲੇ ਦੀ ਤਰਜ਼ ਤੇ ਲਿਆ ਜਾ ਰਿਹਾ। ਨਕਲ ਪੜ੍ਹੇ ਲਿਖੇ ਬੈਠੇ ਹੋ, ਤੁਹਾਨੂੰ ਮੈਂ ਪੁੱਛਿਆ ਵੀ ਜਦ ਆਪਾਂ ਪੜ੍ਹਦੇ ਹੁੰਦੇ ਤੇ ਨਾ, ਨਕਲ ਤੁਸੀਂ ਵੀ ਮਾਰੀ ਹੋਣੀ ਹੈ, ਜ਼ਰੂਰ ਮੈਂ ਤਾਂ ਮਾਰੀ ਹੈ। ਜਦ ਔਖੀ ਜਮੈਟਰੀ ਦੀ ਪ੍ਰੋਬਲਮ ਆ ਜਾਂਦੀ ਸੀ, ਫਿਰ ਮੂਹਰਲੇ ਨੂੰ ਕਹਿ ਦਿੱਤਾ ਸੀ ਇੱਧਰ ਨੂੰ ਹੋ ਜਾ ਮਾੜਾ ਜਾ, ਮੈਂ ਵੀ ਸੋਲਵ ਕਰ ਲਵਾਂ। ਜ਼ਰੂਰ ਮਾਰੀ ਹੋਣੀ ਨਕਲ ਤੁਸੀਂ। ਨਕਲ ਭਾਵ ਤੇ ਬੇਨਤੀ ਸੁਣਿਓ, ਅਕਲ ਤੋਂ ਬਿਨਾਂ ਨਕਲ ਨਹੀਂ ਵੱਜਦੀ। ਮੈਂ ਸ਼ਾਸਤਰ ਦਾ ਵਚਨ ਕਹਿ ਰਿਹਾ, ਆਮ ਟੇਪ ਨਹੀਂ ਕਿਸੇ ਦੀ। ਅਕਲ ਤੋਂ ਬਿਨਾਂ ਨਕਲ ਨਹੀਂ ਹੁੰਦੀ, ਨਕਲ ਕਦੇ ਅਸਲ ਨਹੀਂ ਹੁੰਦੀ। ਅੱਜ ਕਹੇ ਆਖੋ ਸਤ, ਕਿੰਨੀ ਨਕਲ ਮਾਰ ਕੇ ਗੱਲਾਂ ਬਣਾ ਲਈ, ਉਹ ਕਦੇ ਅਸਲ ਨਹੀਂ ਹੋ, ਨਕਲ ਨਕਲੀ ਹੁੰਦੀ ਹੈ। ਅੱਜ ਸਾਡੇ ਵਿੱਚ ਨਕਲੀ ਕੰਮ ਗੁਰਸਿੱਖ ਪਿਆਰਿਓ, ਨਕਲੀ ਗੱਲਬਾਤ ਸਾਰੀ ਤੁਰ ਪਈ ਹੈ। ਉਹ ਗਿਆਨੀ ਬਦਲ ਸਿੰਘ ਜੀ ਸੇਖਮਾ ਵਾਲੇ, ਜਿਹੜੇ ਮੁੱਖ ਟੀਕਾਕਾਰ ਸੀ ਫਰੀਦਕੋਟ ਦੇ ਟੀਕੇ ਦੇ, ਉਹਨਾਂ ਨੇ ਇੱਕ ਬਚਨ ਲਿਖੇ, ਕਿਉਂਕਿ ਵਿਦਵਾਨਾਂ ਦੀ ਸਭਾ ਸੀ, ਉਹ ਹੱਥ ਬਣ ਕੇ ਕਹਿੰਦੇ, ਵਿਦਵਾਨ ਮਹਾਂਪੁਰਸ਼ੋ, ਇਸ ਬਾਣੀ ਦੇ ਅਰਥ ਵਿਦਿਆ ਨਾਲ ਨਹੀਂ ਹੋਣੇ, ਕਿਤਾਬਾਂ ਗ੍ਰੰਥ ਪੜ੍ਹ ਕੇ ਨਹੀਂ ਹੋ ਜਿਹੜੇ ਆਪਾਂ ਪੜ੍ਹੇ ਹੋਏ ਹੈ, ਇਸ ਬਾਣੀ ਦੇ ਅਰਥ ਅਨੁਭਵ ਨਾਲ ਹੋਣਗੇ। ਅੱਜ ਕੇ ਆਖੋ ਸਰ, ਅਜੇ ਤਾਂ ਸਾਲ ਵੀ ਨਹੀਂ ਹੋਇਆ ਗਾਖਲ ਸਾਹਿਬ ਮੈਨੂੰ ਗਿਆ ਨੂੰ ਇੱਥੇ ਨੂੰ, ਇਹ ਸਤਨਾਮ ਕਹਿਣਾ ਫਿਰ ਭੁੱਲ ਗਏ ਸਾਰੇ। ਪਿਛਲੀ ਵਾਰੀ ਮਿੰਤਾ ਕਰਕੇ ਤੁਹਾਨੂੰ ਲਾ ਰਿਹਾ ਸੀ ਕਹਿਣ, ਗੱਜ ਕੇ ਆਖੋ ਸਤਨਾਮ। ਇੱਕ ਤੁਹਾਨੂੰ ਹੋਰ ਬੈਰ ਮਾਉਣੇ ਵੀ ਕਿਹੜਾ ਕਹੀ ਜਾਊਗਾ, ਬਾਬੇ ਨੇ 20 ਦਿਨ ਰਹਿਣਾ ਵੀ ਲੰਮਾ ਕੰਮ ਹੈ, ਚੁੱਪੇ ਚੰਗੀ ਹੈ। ਨਹੀਂ ਪ੍ਰੇਮੀਓ, ਤੁਹਾਡੇ ਸਤਨਾਮ ਨੇ ਤੁਹਾਨੂੰ ਇਹ ਫਾਇਦਾ ਕਰਨੇ, ਪਿਆਰ ਨਾਲ ਆਖਦਿਆ ਕਰੋ ਸਤਨਾਮ ਸ਼੍ਰੀ ਵਾਹ। ਕਬੀਰ ਸੋਈ ਮੁਖ ਧਨ ਹੈ ਜੇ ਮੁਖ ਨਿਕਸੈ ਰਾਮ, ਬਹੁਤ ਉੱਚੀ ਪਦਵੀ ਹੈ। ਸੁਗੈਨੀ ਬਦਨ ਸਿੰਘ ਜੀ ਮਹਾਰਾਜ ਕਹਿੰਦੇ, ਗੁਰਮੁਖੋ ਅਕਲ ਨਾਲ ਗ੍ਰੰਥਾਂ ਦੀ ਵਿਦਿਆ ਨਾਲ ਇਹ ਟੀਕਾ ਨਹੀਂ ਹੋਣਾ, ਇਹ ਅਨੁਭਵੀ ਚੀਜ਼ ਹੈ। ਅਨੁਭਵੰ ਸਤਿੰਗ ਜਨੰਤੀ, ਅਨੁਭਵ ਤੋਂ ਬਿਨਾਂ ਸੱਚ ਨਹੀਂ ਜਾਣਿਆ ਜਾਊਗਾ। ਹੁਣ ਤੁਸੀਂ ਪੁੱਛੋਗੇ, ਅਨੁਭਵ ਐਵੇਂ ਪੜ੍ਹ ਕੇ ਮਿਲੂਗਾ, PhD ਕਰਕੇ ਮਿਲੂਗਾ, ਗਿਟਿਆ ਤੱਕ ਜੋੜਾ ਪਾ ਕੇ ਮਿਲੂਗਾ, ਸਰਗਮਾ ਪਤਾ ਨਹੀਂ ਸਾਧਾ ਕਰਕੇ ਮਿਲੂਗਾ? ਅਨੁਭਵ ਕੇਵਲ ਸਿਮਰਨ ਵਿੱਚੋਂ ਮਿਲਦਾ ਹੈ। ਅੱਜ ਕੇ ਆਖੋ ਸਤ, ਪੰਚਮ ਪਾਤਸ਼ਾਹ ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ। ਤਤ ਬੁੱਧ ਅਸਲ ਹੈ ਅਨੁਭਵੰ, ਆਪਣੇ ਆਪ ਕੁਝ ਜਾਣਨਾ, ਕਿਸੇ ਦੀ ਨਕਲ ਨਹੀਂ, ਆਪਣੇ ਆਪ ਕੁਝ ਪਤਾ ਲੱਗਣਾ। ਸੋ ਮੈਂ ਬੇਨਤੀ ਕਰ ਰਿਹਾ ਸੀ, ਨਤੂ ਦ੍ਰਿਸ਼ਟੰਗ ਸਤਿਅੰਗ ਨਤੂ ਸ਼੍ਰਵਣੰਗ ਸਤਿਅੰਗ, ਸੱਚ ਕੀ ਹੈ ਜਿਹਨੂੰ ਤੂੰ ਜਾਣ ਲਵੇਂ। ਫਰੀ ਮਾਊਂਟ ਵਿੱਚ ਬੈਠੇ ਹੋ, ਪਤਾ ਨਹੀਂ ਇੱਥੇ ਕਿੰਨਾ ਕੁਝ ਹੋਵੇਗਾ, ਤੁਹਾਡੇ ਭਾਅ ਦੀ ਉਹ ਚੀਜ਼ ਹੈ ਨਹੀਂ ਜਿਹਦਾ ਤੁਹਾਨੂੰ ਪਤਾ ਨਹੀਂ ਹੈ, ਉਹ ਹੈ ਹੀ ਨਹੀਂ। ਭਾਵੇਂ ਤੁਹਾਡੇ ਘਰ ਵਿੱਚ ਇਹ ਪਈ ਹੈ, ਜਿਸ ਚੀਜ਼ ਦਾ ਤੁਹਾਨੂੰ ਪਤਾ ਨਹੀਂ, ਉਹ ਤੁਹਾਡੇ ਭਾਅ ਦੀ ਹੈ ਨਹੀਂ। ਵਾਹਿਗੁਰੂ ਕਣ ਕਣ ਵਿੱਚ ਵਰਾਜੇ ਹੋਏ ਹੈ, ਆਪਾਂ ਨੂੰ ਪਤਾ ਨਹੀਂ ਹੈ, ਇਸੇ ਕਰਕੇ ਹੈ ਹੀ ਨਹੀਂ। ਅੱਜ ਕੇ ਆਖੋ ਸਤਨਾਮ, ਹੋਰ ਤੇ ਕੋਈ ਗੜਬੜ ਨਹੀਂ ਹੈ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਐਡੇ ਵਿਆਕਰਨ ਦੀ ਗੱਲ ਨੂੰ ਅੱਧੀ ਤੁਕ ਵਿੱਚ, ਬਿਨ ਬੂਝੇ ਮਿਥਿਆ ਸਭ। ਇੱਕ ਹੋਰ ਬੇਨਤੀ ਕਰਾਂ, ਸੇਵਾ ਕਰਨੀ ਹੈ ਤੁਹਾਡੇ ਚਰਨਾਂ ਚ, ਆ ਜਿਹੜੀ ਤੁਸੀਂ ਕਥਾ ਕੀਰਤਨ ਸੁਣਨ ਆਉਂਦੇ ਹੋ, ਕੀਰਤਨ ਕਥਾ, ਪਿਆਰ ਨਾਲ ਪੁੱਛਾਂ ਕਿਉਂ ਸੁਣਨ ਆਉਂਦੇ ਹੋ, ਛਾਤੀ ਮਾਰੋ ਜਰਾ ਅੰਦਰ, ਕਿਉਂ ਸੁਣਨ ਆਉਂਦੇ ਹੋ, ਕਾਰਨ ਕੀ ਹੈ ਸੁਣਨ ਦਾ? ਮਨੁੱਖ ਕੋਈ ਵੀ ਕੰਮ ਜ਼ਿੰਦਗੀ ਚ ਕਰੇ, ਉਸ ਕੰਮ ਤੋਂ ਪਹਿਲਾਂ ਸਵਾਲ ਪੈਦਾ ਹੋਣਾ ਚਾਹੀਦਾ, ਮੈਂ ਕਿਉਂ ਕਰਨਾ? ਬੱਚੇ ਨੇ ਸਕੂਲ ਵਿੱਚ ਕਿਉਂ ਜਾਣਾ? ਕਾਰ ਕਿਉਂ ਲੈਣੀ ਹੈ? ਮਕਾਨ ਕਿਉਂ ਲੈਣਾ? ਕੱਪੜੇ ਕਿਉਂ ਪਾਉਣੇ ਹੈ? ਭੋਜਨ ਕਿਉਂ ਖਾਣਾ? ਜਿਸ ਕੰਮ ਦੇ ਮੂਹਰੇ ਕਿਉਂ ਨਹੀਂ ਲਾਉਂਦੇ ਨਾ, ਉਹ ਜਿੰਨਾ ਮਰਜ਼ੀ ਚੰਗਾ ਕਰ ਲਿਓ, ਵਿਅਰਥ ਜਾਊਗਾ, ਨਿਸ਼ਫਲ ਜਾਊਗਾ। ਪ੍ਰਮਾਣ ਲੈ ਲਓ,
ਤੁਸੀਂ ਫ੍ਰੀ ਮੌਣ ਤੋਂ ਗਏ ਐਲੇ, ਖਰਚ ਵੀ ਕੀਤਾ, ਸਮਾਂ ਵੀ ਗਿਆ, ਸਫ਼ਰ ਵੀ ਕੱਟਿਆ, ਐਲੇ ਜਾ ਕੇ ਪਤਾ ਹੀ ਨੀ ਮੈਂ ਕਿਉਂ ਆਇਆ ਇੱਥੇ, ਤੇ ਜਾਣਾ ਵਿਅਰਥ ਗਿਆ। ਰਜ ਕੇ ਆਖੋ ਸਰ ਮੈਂ ਕਿਉਂ ਆਇਆ ਫ੍ਰੀ ਮੌਣ ਤੋਂ ਐਲੇ। ਇਸੇ ਗੱਲ ਨੂੰ ਗੁਰਬਾਣੀ ਸਿਰੇ ਲੈ ਗਈ, ਜੇ ਕਿਤੇ ਆਪਾਂ ਨੂੰ ਪਤਾ ਨਾ ਲੱਗੇ ਨਾ ਕਿ ਮੈਂ ਇਹ ਮਨੁੱਖ ਜਨਮ ਮੈਨੂੰ ਕਿਉਂ ਮਿਲਿਆ, ਇਸ ਧਰਤੀ ਤੇ ਕਿਉਂ ਆਏ। ਪ੍ਰੇਮ ਚ ਸੁਣ ਲਿਓ, ਇਹ ਵੀ ਵਿਅਰਥ ਗਿਆ। ਰਜ ਕੇ ਆਖੋ ਸਤ ਹੋਰ ਤੇ ਪਤਾ, ਟਰੈਕਟਰ ਕਿਉਂ ਲੈਣਾ, ਕਾਰ ਕਿਉਂ ਲੈਣੀ। ਇੱਕ ਹੋਰ ਦੁੱਖ ਦੀ ਗੱਲ ਸਾਡੇ ਵਿੱਚ ਵਰਤ ਰਹੀ ਹੈ, ਭੋਜਨ ਛਕਦੇ ਨਾ ਆਪਾਂ ਸਾਰੇ ਹੀ, ਰੋਟੀ ਕਹਿ ਲਓ ਭੋਜਨ ਕਹਿ ਲਓ, ਕਿਉਂ ਛਕਦੇ ਹਾਂ ਬਈ? ਸਿੱਧਾ ਜਵਾਬ ਹੈ ਕਿ ਭੁੱਖ ਲੱਗੀ ਹੈ, ਰੋਟੀ ਖਾ ਲਓ। ਇਹ ਮਤਲਬ ਹੈ ਨਾ? ਉਹ ਪ੍ਰੇਮੀਓ, ਪੜ੍ਹੇ ਲਿਖੇ ਬੈਠੇ ਹੋ ਤੁਸੀਂ, ਭੁੱਖ ਤੇ ਭੋਜਨ ਦਾ ਤਾਂ ਸੰਬੰਧ ਕੋਈ ਨਹੀਂ ਹੈ, ਨੇੜੇ ਤੇੜੇ ਦਾ ਵੀ ਸੰਬੰਧ ਨਹੀਂ। ਭੁੱਖ ਕੋਈ ਚੀਜ਼ ਹੋਰ ਹੈ, ਭੋਜਨ ਕੋਈ ਚੀਜ਼ ਹੋਰ ਹੈ, ਤੁਸੀਂ ਜੋੜ ਲਿਆ। ਕਾਰਾਂ ਹੈਗੀਆਂ ਨਾ ਤੁਹਾਡੇ ਕੋਲ, ਉਹ ਸਾਰੀਆਂ ਕਾਰਾਂ ਦੇ ਵਿੱਚ ਫਿਊਲ ਮੀਟਰ ਨਹੀਂ ਹੈ, ਤੇਲ ਦਾ ਮੀਟਰ, ਉਹ ਦੱਸਦਾ ਹੈ ਤੇਲ ਮੁੱਕ ਚੱਲਿਆ, ਕਿਸੇ ਗੈਸ ਸਟੇਸ਼ਨ ਵੱਲ ਚੱਲ, ਇਹ ਸਾਡੇ ਢਿੱਡ ਵਿੱਚ ਵੀ ਇੱਕ ਮੀਟਰ ਲਾਇਆ ਹੈ। ਇਹ ਵੀ ਦੱਸਦਾ ਟਾਂਕੀ ਖਾਲੀ ਹੈ, ਕਿਸੇ ਲੰਗਰ ਵੱਲ ਚੱਲ, ਕੋਈ ਸਤਨਾਮ। ਹੋਰ ਇਹਦਾ ਕੋਈ ਮਤਲਬ ਨਹੀਂ ਹੈਗਾ, ਇਹਦਾ ਤੇਲ ਨਾਲ ਕੋਈ ਮਤਲਬ ਨਹੀਂ ਤੁਹਾਡੇ ਮੀਟਰ ਦਾ। ਕਿਉਂ ਨਾ ਪੁਆ ਮੀਟਰ ਕਿਤੇ ਕਹਿੰਦਾ ਪੁਆ, ਉਹਨੇ ਤਾਂ ਦੱਸਣਾ ਉਹ ਹੋਰ ਕਾਰ ਕਾਹਨੂੰ ਮਹਿੰਗਾ ਗੈਸ ਪਾਉਣਾ, ਟੋਭੇ ਤੇ ਖੜਾ ਕੇ ਪਾਣੀ ਨਾਲ ਟਾਂਕੀ ਭਰ ਲੈ, ਮੀਟਰ ਹਟਾਉਣ ਲੱਗਿਆ ਕਦੇ ਤੈਨੂੰ ਵੀ ਪਾਣੀ ਕਿਉਂ ਮਰਨਾ, ਉਹਦਾ ਮਤਲਬ ਹੀ ਨਹੀਂ ਹੈਗਾ। ਉਹਨੇ ਦੱਸਣਾ ਜਿਹੜੀ ਭੁੱਖ ਹੈ ਹਰ ਜੀਵ ਦੇ ਪੇਟ ਵਿੱਚ, ਮਹਾਰਾਜ ਨੇ ਇੱਕ ਮੀਟਰ ਲਾਇਆ, ਉਹਨੇ ਦੱਸਣਾ ਕਿ ਟਾਂਕੀ ਖਾਲੀ ਹੈ, ਜਿਹੜੀ ਮਰਜ਼ੀ ਖਾ ਨਾ ਖਾ ਤੇਰੀ ਮਰਜ਼ੀ, ਉਹਦਾ ਕੀ ਵਿਗੜਦਾ ਹੈ। ਪਰ ਤੁਸੀਂ ਹੁਣ ਕੀ ਕੀਤਾ ਗੁਰਮੁਖੋ, ਮੈਨੂੰ ਖਿਮਾ ਕਰਦੇ ਹੋ, ਭੋਜਨ ਕਿਉਂ ਛਕੀਦਾ? ਭੁੱਖ ਕਰਕੇ ਨਹੀਂ ਕਦੇ ਵੀ ਛਕਣਾ, ਭੋਜਨ ਛਕੀਦਾ ਅੰਦਰ ਖੂਨ ਬਣੇ। ਰੋਟੀਆਂ ਦਾਲ ਸਬਜ਼ੀ ਦੁੱਧ ਸੇਬ ਅੰਗੂਰ ਸਾਡੀ ਖੁਰਾਕ ਨਹੀਂ, ਇਹ ਤੋਂ ਬਣਿਆ ਹੋਇਆ ਖੂਨ ਸਾਡੀ ਖੁਰਾਕ। ਭੋਜਨ ਛਕਣੇ ਖੂਨ ਬਣਨ ਖਾਤਰ, ਤੇ ਤੁਸੀਂ ਹੁਣ ਕਾਹਤੇ ਛਕਦੇ ਹੋ? ਗੁੱਸਾ ਨਾ ਕਰਿਓ ਪ੍ਰੇਮੀਓ, ਸੱਚ ਸੁਣਨਾ ਜਿਹੜਾ ਔਖਾ ਜਿਹਾ ਹੁੰਦਾ, ਕਿਤੇ ਡਾਲਰ ਦੇਣ ਤੇ ਹਟ ਜਾਓ, ਸਤਨਾਮ, ਔਖਾ ਹੋ ਜੂਗਾ ਕੰਮ, ਕਿਉਂਕਿ ਸੱਚ ਕਹੇ ਤੇ ਚੋਹ ਆਵੇ। ਤੁਸੀਂ ਹੁਣ ਭੋਜਨ ਨੂੰ ਬਣਾ ਲਿਆ ਜੀਭ ਦਾ ਸਵਾਦ, ਬਸ ਇੱਥੇ ਖੜੇ ਹੋ, ਸਿੱਖੋ ਜੀਭ ਦਾ ਸਵਾਦ। ਜੇ ਤੁਹਾਡੇ ਮੂਹਰੇ ਥਾਲੀ ਆਉਂਦੀ ਹੈ, ਮੇਰੀਆਂ ਧੀਆਂ ਭੈਣਾਂ ਰੱਖਦੀਆਂ, ਕਦੇ ਤੁਸੀਂ ਨਿਗਾਹ ਮਾਰੀਏ ਇਹਦੇ ਵਿੱਚ ਵਿਟਾਮਿਨ ਕਿੰਨੇ ਨੇ, ਇਹਦੇ ਵਿੱਚ ਫਾਸਫੋਰਸ ਕਿੰਨੀ ਹੈ, ਆਇਰਨ ਕਿੰਨਾ ਹੈ, ਜਿਨ੍ਹਾਂ ਚੀਜ਼ਾਂ ਦੀ ਮੈਨੂੰ ਅੰਦਰ ਲੋੜ ਹੈ ਉਹ ਇਸ ਭੋਜਨ ਵਿੱਚ ਹੈ ਕਿ ਨਹੀਂ ਹੈ, ਨਿਗਾਹ ਮਾਰੋ। ਕਦੇ ਖਿਆਲ ਕੀਤਾ? ਨਹੀਂ ਕੀਤਾ। ਇੱਕ ਖਿਆਲ ਕਰੋਗੇ ਕਿ ਤੁੜਕਾ ਲੱਗੇ ਹੈ ਕਿ ਨਹੀਂ ਲੱਗਿਆ ਤੁੜਕਾ। ਧੀਓ ਗੁੱਸੇ ਨਾ ਕਰਿਓ, ਕਈ ਸਿਆਣੀਆਂ ਧੀਆਂ ਮੇਰੀਆਂ ਤੁੜਕਾ ਇਹੋ ਜਿਹਾ ਲਾਉਣੀਆਂ ਨਾ, ਗੁਆਂਢੀ ਸੁੱਤਾ ਪਿਆ ਉੱਠ ਕੇ ਖੰਘਣ ਲੱਗ ਜਾਂਦਾ ਵੀ ਜਿਹਨੇ ਸੁੱਤੇ ਪਏ ਗੁਆਂਢੀ ਨੂੰ ਖੰਘ ਛੇੜਤੀ, ਜਿਹਦੇ ਅੰਦਰ ਜਾਊਗਾ ਤਾਂ ਰੱਬੇ ਰੱਖੇ ਸਾਰਾ ਦਿਨ ਇਸ਼ਨ ਦੀਆਂ ਗੋਲੀਆਂ ਹੀ ਖਾਂਦਾ ਫਿਰੂਗਾ। ਇਹ ਕਿਉਂ ਗੱਲ ਕਹੀਏ ਤੁਹਾਨੂੰ? ਤੁਸੀਂ ਭੋਜਨ ਨੂੰ ਬਣਾ ਲਿਆ ਜੀਭ ਦਾ ਸਵਾਦ, ਖਿਮਾ ਕਰ ਦੋਗੇ? ਆ ਕਥਾ ਕੀਰਤਨ ਨੂੰ ਬਣਾ ਲਿਆ ਤੁਸੀਂ ਕੰਨਾਂ ਦਾ ਸਵਾਦ, ਇੱਥੇ ਖੜ ਗਏ ਹੋ ਤੁਸੀਂ, ਮੰਨੋ ਨਾ ਮੰਨੋ। ਕਥਾ ਕੀਰਤਨ ਉਹ ਸੁਣੀਏ ਜੋ ਕੰਨਾਂ ਨੂੰ ਚੰਗੀ ਲੱਗੇ, ਭੋਜਨ ਉਹ ਛਕਣਾ ਜੋ ਜੀਭ ਨੂੰ ਚੰਗਾ ਲੱਗੇ। ਗੁਰਮੁਖੋ, ਭੋਜਨ ਉਹ ਛਕੋ ਜੀਭ ਨੂੰ ਚੰਗਾ ਲੱਗੇ ਨਾ ਲੱਗੇ, ਅੰਦਰ ਖੂਨ ਬਣ ਜਾਵੇ। ਕਥਾ ਕੀਰਤਨ ਉਹ ਸੁਣੋ ਕੰਨਾਂ ਨੂੰ ਚੰਗੀ ਲੱਗੇ ਨਾ ਲੱਗੇ, ਅੰਦਰ ਗਿਆਨ ਬਣ ਜਾਵੇ। ਅੱਜ ਕੇ ਆਖੋ ਸਤਨਾਮ। ਸੁਣਨਾ ਕਿਉਂ ਹੈ? ਕੁਝ ਜਾਣਨ ਖਾਤਰ। ਪੜ੍ਹਨਾ ਕਿਉਂ ਹੈ? ਕੁਝ ਜਾਣਨ ਖਾਤਰ। ਦੇਖਣਾ ਕਿਉਂ ਹੈ? ਕੁਝ ਜਾਣਨ ਖਾਤਰ। ਲਓ ਹੁਣ ਗੁਰੂ ਗ੍ਰੰਥ ਸਾਹਿਬ ਜਦੋਂ ਦਰਸ਼ਨ ਨੇ ਨਾ ਪ੍ਰੇਮੀਓ, ਤਿੰਨਾਂ ਲੋਕਾਂ ਵਿੱਚ ਇਹਦੇ ਬਰਾਬਰ ਕਿਸੇ ਦੇ ਦਰਸ਼ਨ ਨਹੀਂ ਹੈ। ਇਸ ਧਰਤੀ ਦੀ ਤਾਂ ਗੱਲ ਛੱਡੋ, ਇੱਕ ਇੱਕ ਅੱਖਰ ਬ੍ਰਹਮ ਦਾ ਸਰੂਪ ਹੈ,
ਵਰਨ ਵਰਨ ਵਿੱਚ ਵਰਨ ਵਰਾਜ ਰਹੋ ਵਰਨ ਵਰਨ ਚਾਰੇ ਵੇਦਨ ਕੋ ਮੰਡ ਹੈ ਦਰਸ਼ਨ ਨਿਮਖ ਤਾਪ ਤ੍ਰਈ ਮੋਚਨ ਇੰਨੀ ਸ਼ਕਤੀ ਹੈ ਪਰ ਪਿਆਰ ਵਿੱਚ ਆ ਕੇ ਸੁਣੋਗੇ ਕੀ ਦਰਸ਼ਨ ਕੁਛ ਫਾਇਦਾ ਕਰਨਗੇ ਤੁਹਾਡਾ ਤੇ ਮੇਰਾ ਕੀ ਗੁਰੂ ਗ੍ਰੰਥ ਸਾਹਿਬ ਨੂੰ ਦੇਖਣਾ ਕੁਛ ਫਾਇਦਾ ਕਰੂਗਾ ਉਹ ਮੇਰੀ ਗੱਲ ਨਾ ਸੁਣੋ ਇਸ ਬਾਪੂ ਦੀ ਸੁਣੋ ਤੁਹਾਡੇ ਸਤਿਗੁਰ ਕਹਿੰਦੇ ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ ਡਿੱਠਾ ਮੁਕਤ ਨਾ ਹੋਵੇ ਜਿਚਰ ਸ਼ਬਦ ਨਾ ਕਰੇ ਸਾਫ ਜਵਾਬ ਅਸੀਂ ਪੜ੍ਹਦੇ ਹਾਂ ਇੱਕ ਸ਼ਲੋਕ ਸਾਡੀ ਪੰਥਕ ਮਰਜ਼ਾਦਾ ਸੋ ਕੋ ਟਲ ਗੁਰ ਸੇਵੀ ਹੈ ਇਹਨੀ ਸਹਿਜ ਸੁਭਾਏ ਪਹਿਲਾਂ ਤਾਂ ਮੇਰੇ ਵਰਗੇ ਪੜ੍ਹਨ ਵਾਲੇ ਵਿਚਾਰੇ ਵਿੱਚ ਪਟੇ ਲਿਖੀ ਜਾਂਦੇ ਆ ਕਿਉਂ ਦੇਖਿਆ ਪੰਜਾਬ ਵਿੱਚ ਤੁਸੀਂ ਜਾਂਦੇ ਹੋ ਉੱਥੇ ਲਾਲ ਬੱਤੀ ਨੂੰ ਕੋਈ ਨੀ ਦੇਖਦਾ ਸਕੂਟਰ ਤੇਜ਼ ਕਰਕੇ ਲੰਘ ਜਾਂਦੇ ਆ ਕੁਲ ਸਦਨਾ ਇਸੇ ਤਰ੍ਹਾਂ ਸਾਡਾ ਭਾਈਚਾਰਾ ਵੀ ਵਿਸ਼ਰਾਮ ਕੋਈ ਨੀ ਦੇਖਦਾ ਵਿੱਚ ਪਟੇ ਲੰਘ ਜਾਂਦੇ ਇਹ ਤਿੰਨੇ ਸ਼ਬਦ ਜੁਦੇ ਨੇ ਸੋ ਜੁਦਾ ਹੈ ਕੋ ਜੁਦਾ ਹੈ ਟਲ ਜੁਦਾ ਹੈ ਸੋ ਕੋ ਟਲ ਟਲ ਤਾਂ ਉਸ ਭੱਟ ਦਾ ਨਾਮ ਹੈ ਜਿਹਨੇ ਬਾਣੀ ਉਚਾਰੀ ਹੈ ਟਲ ਉਸ ਭੱਟ ਦਾ ਟਲ ਨਲ ਸਲ ਜਲ ਭਾਦਕ ਭੱਟਾਂ ਦੇ ਨਾਂ ਨੇ ਇਹ ਜਿਹੜਾ ਸ਼ਬਦ ਹੈ ਇਹ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਪਰਛਾਏ ਉਚਾਰਿਆ ਹੋਇਆ ਖੰਡੂਰ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਪਰਛਾਏ ਜਦੋਂ ਗੁਰੂ ਅੰਗਦ ਦੇਵ ਜੀ ਆਪਣੇ ਆਸਣਾ ਤੋਂ ਕਮਰੇ ਚੋਂ ਅੰਮ੍ਰਿਤ ਵੇਲੇ ਉੱਠ ਕੇ ਦੀਵਾਨ ਵਿੱਚ ਆਉਂਦੇ ਸੀ ਨਾ ਸਿਮਰਨ ਕਰਨ ਤੋਂ ਬਾਅਦ ਸਾਰੇ ਇਲਾਕੇ ਦੇ ਮਰੀਜ਼ ਗੱਡਿਆਂ ਤੇ ਲੱਦ ਕੇ ਕਨੇੜੀਆਂ ਚੁੱਕ ਚੁੱਕ ਕੇ ਜਿਨ੍ਹਾਂ ਨੂੰ ਹਕੀਮਾਂ ਨੇ ਜਵਾਬ ਦੇ ਦਿੱਤਾ ਹੁੰਦਾ ਸੀ ਉਹ ਗੁਰੂ ਅੰਗਦ ਦੇਵ ਜੀ ਦੇ ਰਸਤੇ ਵਿੱਚ ਪਾ ਦਿੰਦੇ ਸੀ ਲੰਮੇ ਜਿੱਥੇ ਨੂੰ ਮਹਾਰਾਜ ਨੇ ਆਉਣਾ ਹੁੰਦਾ ਸੀ ਗੁਰੂ ਅੰਗਦ ਦੇਵ ਜੀ ਨੇ ਇਹ ਗੁਰੂ ਅੰਗਦ ਦੇਵ ਜੀ ਦੇ ਪ੍ਰਤਾਪ ਬਚਨ ਨੇ ਕੱਲ ਜੀ ਦਾ ਉਹ ਜਿਨ੍ਹਾਂ ਜਿਨ੍ਹਾਂ ਉੱਤੇ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਦ੍ਰਿਸ਼ਟੀ ਪੈ ਜਾਂਦੀ ਸੀ ਨਾ ਉਹ ਧਰਤੀ ਤੇ ਲਿਟਦੇ ਮਰੀਜ਼ ਉੱਠ ਕੇ ਘਰ ਨੂੰ ਤੁਰ ਪੈਂਦੇ ਸੀ ਆਖੋ ਸਤਨਾਮ ਐਸੇ ਦਰਸ਼ਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਸੋ ਕੋ ਟਲ ਗੁਰ ਸੇਵੀ ਹੈ ਤਿੰਨੇ ਸ਼ਬਦ ਜੁਦੇ ਜੁਦੇ ਦਰਸ਼ਨ ਬਹੁਤ ਉੱਚੇ ਨੇ ਪਰ ਨਿਬੇੜਾ ਕਿੱਥੇ ਹੋਏ ਸਿਰਫ ਉਥਾਨ ਕਾ ਹੀ ਹੈ ਜਾਣਦੇ ਹੋ ਸਭ ਤੁਸੀਂ ਗੁਰਗੱਦੀ ਦਿੱਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਗੁਰੂ ਮਾਨਿਓ ਗ੍ਰੰਥ ਸ਼ਾਰਟ ਬੋਲਦੇ ਆ ਬਹੁਤ ਗੁਰੂ ਮਾਨਿਓ ਗ੍ਰੰਥ ਹੁਕਮ ਹੋ ਗਿਆ ਨਾ ਕਿ ਇਹਨੂੰ ਗ੍ਰੰਥ ਨਹੀਂ ਮੰਨਣਾ ਪੁਸਤਕ ਨਹੀਂ ਮੰਨਣਾ ਇਹਨੂੰ ਗੁਰੂ ਮੰਨਣਾ ਗੁਰੂ ਅਗਲੀ ਤੁਕ ਭਾਈ ਅਗਲੀ ਤੁਕ ਇਹਨੂੰ ਗੁਰੂ ਮੰਨਣਾ ਕਿਵੇਂ ਦੇਖੋ ਸਮਝੋ ਬਾਣੀ ਨੂੰ ਪੜ੍ਹ ਪੜ੍ਹ ਕੇ ਰਟੇ ਨਾ ਲਾਓ ਗੁਰੂ ਮੰਨਣਾ ਕਿਵੇਂ ਮੰਨਣ ਮੰਨਣ ਵਿੱਚ ਫਰਕ ਹੁੰਦਾ ਹੈ ਉਹ ਆਪਾਂ ਗ੍ਰਿਸ਼ਤੀਓ ਬੈਠੇ ਹੈ ਕਿਸੇ ਨੂੰ 3 ਮਾਸੇ ਦੀ ਉਮਰ ਦੀ ਪਾਉਣੀ ਪੈਂਦੀ ਹੈ ਕਿਸੇ ਨੂੰ 1.5 ਤੋਲੇ ਦੀ ਵੀ ਪਾਉਣੀ ਪੈਂਦੀ ਹੈ ਕੋਈ ਸਤਨਾਮ ਆ ਬੀਬੀਆਂ ਦਾ ਵੀ ਹਿਸਾਬ ਹੈਗਾ ਮੰਨਣ ਦਾ ਇਹ ਪਹਿਲਾਂ ਹੀ ਸੂਟ ਰੱਖ ਲੈਣੀ ਹੈ ਮੈਨੂੰ ਵੀ ਖੱਦਰ ਵਰਗਾ ਦਿੱਤਾ ਤਾਂ ਉਹਦੇ ਮੱਥੇ ਵੀ ਇਹੀ ਮਾਰਨਾ ਮੰਨਣ ਦਾ ਫਰਕ ਹੁੰਦਾ ਸਭ ਨੂੰ ਇੱਕ ਜਗ੍ਹਾ ਨੀ ਮੰਨਿਆ ਜਾ ਸਕਦਾ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਿਵੇਂ ਮੰਨਣਾ ਸੁਣੋ ਪਿਆਰ ਨਾਲ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇ ਸਮਾਂ ਘੱਟ ਹੈ ਪ੍ਰਗਟ ਸ਼ਬਦ ਬਹੁਤ ਗੰਭੀਰ ਹੈ ਵਿਆਕਰਨ ਦੇ ਵਿੱਚ ਇੱਕ ਆਉਂਦਾ ਜਨਮ ਇੱਕ ਆਉਂਦਾ ਪ੍ਰਗਟ ਜ਼ਮੀਨ ਸਮਾਨ ਦਾ ਫਰਕ ਹੈ ਦੋਹਾਂ ਵਿੱਚ ਇੱਕ ਮਿੰਟ ਤੁਸੀਂ ਇਸ ਸ਼ਬਦ ਨੂੰ ਸਮਝਿਓ ਜਨਮ ਕੀ ਹੁੰਦਾ ਜੋ ਚੀਜ਼ ਇੱਥੇ ਹੈ ਨਹੀਂ ਸੀ ਸਾਹਮਣੇ ਆ ਗਈ ਸਾਹਮਣੇ ਆ ਜਾਵੇ ਚੀਜ਼ ਪਹਿਲਾਂ ਨਾ ਹੋਵੇ ਉਹ ਜਨਮ ਹੁੰਦਾ ਗਾਹਾਂ ਦੀ ਗੱਲ ਸੁਣੋਗੇ ਧਿਆਨ ਨਾਲ ਪਹਿਲਾਂ ਨਹੀਂ ਸੀ ਬੱਚਾ ਸਾਹਮਣੇ ਆ ਗਿਆ ਨਾ ਜਨਮ ਹੋ ਗਿਆ ਜਿਹੜਾ ਪਹਿਲਾਂ ਨਹੀਂ ਸੀ ਉਹ ਇੱਕ ਦਿਨ ਨਹੀਂ ਹੋਵੇਗਾ ਅੱਜ ਕੇ ਆਖੋ ਸਤਨਾਮ ਪਹਿਲਾਂ ਹੈ ਨਹੀਂ ਸੀ ਆਇਆ ਹੈ ਜੋ ਆਇਆ ਸੋ ਚੱਲ ਸੀ ਤੇ ਪ੍ਰਗਟ ਕੀ ਹੁੰਦਾ ਚੀਜ਼ ਇੱਥੇ ਹੀ ਹੈ ਤੈਨੂੰ ਨਹੀਂ ਸੀ ਦਿਖਦੀ ਸਮਝੋ ਜਰਾ ਇੱਥੇ ਹੈ ਤੈਥੋਂ ਪਹਿਲਾਂ ਵੀ ਇੱਥੇ ਸੀ ਤੈਨੂੰ ਅਚਾਨਕ ਦਿਖ ਗਈ ਪੰਜਾਬੀ ਬੈਠੇ ਹੋ ਕੋਈ ਫਗਵਾੜੇ ਜਲੰਧਰ ਅਚਾਨਚਕ 10 ਸਾਲ ਬਾਅਦ ਮਿਲ ਜਾਵੇ ਨਾ ਤੇ ਕਹੇ ਦਓਗੇ ਕਿੱਥੋਂ ਪ੍ਰਗਟ ਹੋ ਗਿਆ ਅੱਜ ਕੇ ਆਖੋ ਸਤਨਾਮ ਉਹ ਸੀ ਤਾਂ ਉੱਥੇ
तैनू नहीं सी दिख रहा, अचानक तैनू दिस पे है। अगली गल सुनियो, सी एथी तैनू नहीं सी दिखदा, तू देख वाया होवे ना होवे फिर भी एथी होगा। अजखे अखो सतना प्रगट दिया तीन श्रेणिया ने ग्रामर दे विच, जो पहला भी सी हुण भी है अगे नू भी होवेगा, उन्हू प्रगट किया जांदा। किवें मनणा है गुरु ग्रंथ साहिब नू? रुमाले दे के प्रसाद छका के मत्थे टेक के इनू प्रगट गुरां की दे। ए ओ स्वरूप है जो आद सच जुगाद सच है भी सच, नानक होसी जो मैं तो पहला भी सी। यह तो प्रगट है, ते असी किवें मने? थोड़े जे कैड़े होके सुनना पऊगा। बाबा जी गुरुद्वारे साहब मैं तेनू रुमाला भी चढ़ाऊंगा, तेनू कड़ा प्रसाद भी छकाऊंगा, तेरी पालकी नू सोना भी लाऊंगा, तेरे आए दुआले एसी दे पखे भी लाऊंगा, पर कृपा करी तू गुरुद्वारे ही रही, मेरे नाल बाहर ना आई, क्योंकि मैं तो बाहर जाके मछियां दे पकौड़े भी छकने हैं। मैं तो निंदा करनी है जुद्दी पाउण लगे ने, तू मेरे नाल किथे तुरेंगा? एक और टेक्निकल पॉइंट सुनियो, ये तुहाडे चरणा चो ही अभ्यास है, 53 साल है हुण तुहाडे चरणा विच सेवा करदे हां, अद्धी सदी तो 3 साल उपर लंघाते तुसी, गुरुद्वारिया के मूहे लिखा होया इथे शराब पी के आना मने लिखे न, एदा मतलब भी घर रज के पीले कर, रज के रखो सतनाम, होटल में दो बोतल छकले कर, इथे आना मने। और शराब पीनी अलाउड किथे है सिख नू? बाहर अलाउड है? नहीं नहीं, देखो किथे है, एदा भाव सुने हुण की है, इथे शराब पी के क्यों नहीं आना? इथे गुरु है, इथे गुरु है, भाव बाहर गुरु नहीं है। देखो किथे पुज गए असी, किथे साडी विचारधारा, फिर कहने प्रगट, प्रगट से हर जगह है, हर समय है, इथे है। इथे बीबिया नंगे सिर ना आयो, जुतियां पाउण तो पहले ही चुन्नी तार दे छुट्टी है थानू। देखो की, क्योंकि बाहर कहड़ा गुरु है। हुण थोड़ा जिहा कहड़ा बचे ने प्रेमियो, जेड़ा तुहाडे विचों सिख ते बीबी ए समझी बैठा है कि मेरा गुरु ग्रंथ साहब गुरुद्वारे है, बैठे हो समझी तुसी कि गुरु गुरुद्वारे है, उहदे विच गुरमत दा फैसला पता की है? वह सिख हैगा, उहदे कोल गुरसिखी नहीं है। थोड़े जे ध्यान नाल मेरी बेनती सुनियो, जेड़ा यह समझे कि मेरा गुरु केवल गुरुद्वारे है बाहर नहीं है, वह सिख हैगा, गुरसिख नहीं है। समझोगे दोहां दा फर्क? सिख ते सिखी नू इक ना मन बैठे हो किते, बहुत खतरनाक शब्द है। जे सिख ते सिखी इक होण ते इत्थे हथ बन के कानू कहिए गुरसिखा नू सिखी दान बख्शो, अजके आखो सतना, फिर क्यों मंगीए दो वक्त सिखा नू सिखी दान दे? सिख होर चीज है, सिखी होर चीज है, फर्क की है? सिखी दुकान है, सिखी विच पाया होया सौदा है, सिखी खेत है, सिखी विच बीजी हुई फसल है। दुकान ते बहुत वड्डी है, बड़ी पेंट कीती हुई है, सौदा विच है ही नहीं, वो दुकान की करूगी? फिर मैं बेनती करा, जेड़ा तुहाडे विचों ए समझे कि मेरा गुरु गुरुद्वारे है, वो सिख हो सकता है, गुरसिख नहीं है। ते तुसी किस तल ते जीवना है प्रेमियो? किवें मनना है अपने गुरु नू? किवें मनना है कि गुरु मेरे संग सदा है? इन्हीं के गुरुद्वारे ही मेरे नाल है गुरु, जे सुगमनी पढ़दे उदो ही गुरु नाल है, बस विच बैठे गुरु नाल है, खेत विच नके छड़दे गुरु नाल है, मेरिया धीआं भैणों दास सब्जी बनाउणियां गुरु नाल है, सफर कर रहे। सिख कौन? सिखी की? गुर मेरे संग सदा है। आए मनना इन, गुरुद्वारे ही ना मनो, अस्थाना ते ना मनो। आओ हुण आखरी शब्द जिथे अपनी विचार है, बिन बूझे मिथे सब भय,
न तो दृष्टं सत्यं न तो सर्वणं सत्यं, सत्यं अनुभवं सत्यं जनांति। लो हुण आओ इस गल ते, पहले इनू गुरु मन्नियो, गुरु मन्नियो सदा अंग संग मेरे नाल है। दो गल्लां हो गईआं ना, ती गल नूं पकड़ विच लियाओ। महाराज गुरु गोबिंद सिंह जी कहिंदे, सिखा जे तू गुरु भी मन लवे ते 24 घंटे नाल भी मन्ने, गल फेर भी नहीं बननी, मंजिल फेर भी नहीं मिलनी। मंजिल कदों मिलूगी? जो प्रभु को मिलियो चाहे खोज शब्द में। मंजिल ता पुजेगा जे नूं जानन दी कोशिश करेगा। अज के आखो सत, कुछ साजिशां ऐसियां होईयां, कुछ साडे नाल हेरा फेरी ऐसी होई कि जानन वाले रास्ते तो सानू खुंझा दिता। कन्ना दा रस, कन्ने ने विगड़े ना अपने प्रेमियों, मैं भी बिचे जदों हुक्मनामा लैने अखंड पाठ साहब कराने, तुसी पिछला हुक्मनामा उदो साडा मेरा भाईचारा ग्रंथी बेचारे फसे हुए होने पूरे। क्यों? पंज पत्रे इधर पंज इधर, वो बेचारे टोल दे रहे ने किथे लिखे गुरपूरे चरनी लाया, गुरपूरा पेटे हो बड़ पाखी। फसे हुए ने बेचारे, क्यों फसे, क्यों टोल देने हुक्मनामा? क्योंकि हर हुक्मनामा तुहाडे कन्न मंजूर नहीं कर रहे। तुहाडे मुंडे दा होवे विआह ते भाई साहब हुक्मनामा ले देने, जो दिन आवे सो दिन जाई, करना कूच रहन थिर नाही। जन बाद भी चढ़ूगी, पहला ग्रंथी का बिस्तरा को अज के आखो सतनाम। साडे मुंडे दा विआह नूं हुक्मनामा लेना नहीं होंदा। देखो तुहाडे कन्न किथे तक विगड़ चुके ने, एक कन्न रस। फिर गल्लां करदे सुणे मैं सियाणे सियाणे कहिंदे, जी इन्हां दे भोग ते बड़ा सुंदर हुक्मनामा आया। बीबीओ कहने कि नहीं, इहदा भाव की निकलिया? भी इन्हां दे भोग ते चंगा आया, इहदे विच माड़े भी हैंगे, बच के आया नहीं है। अज के आखो सतनाम। उह किथे तुसीं कन्नां दीआं तखड़ियां विच बाणी नूं तौलता पा के 10,000 डॉलर का भोजन छकले 7-star होटल दे विच, जे उहदा खून ना बनिया व्यर्थ गया। सारी जिंदगी कथा करते रहो ते सुनते रहो, जे अंदर ज्ञान ना बनिया व्यर्थ गया। गुरु गोबिंद सिंह का बचन है, मन गुरु अंग संग मन प्रगट मन, पर मिलेगा ता जे एदी खोज करेगा। जब प्रभु को मिलियो चाहे खोज शब्द में। अज ऐसे गल दी घाट गुरसिख प्यारे, अज दिन मना रहे आप शहीदी, समा हो गया, घंटा भी बड़ा मोटा लाया, कमेटी आया ने भी छोटी निगाह नू भी देख जावे। सो शहीद शब्द दी विचार बहुत लम्मी चौड़ी है। अगला हफ्ता भी आप शहीदा ना मना रहे। मैनू भाई साहब का हुक्म होया सी, संत बाबा जरनैल सिंह जी महाराज बाबत कुछ बोलिया जावे। पहली तो बेनती है कि बोलूगा कोई, साध की महिमा वेद न जाने, जेता सुने तेता बखेने। सुनी हुई गल सची नहीं होंदी। देखो समझे इस नुक्ते नूं, जेता सुने ते जिवें कहे तो सुनी है, गाह कहती तू कुछ होर सुने है, जे गाह सुनाएगा चार गल्लां अपनियां पा देनियां विच, ओदियां दो भुल जानी है, पर नहीं पुछ सकते उत्थे आपां। फिर भी अगला हफ्ता शहीदी है, ए भी शहीदी दिन है। बहुत ए विचार तुहाडे चरणां च क्यों रखी है? श्री अमृतसर साहब नूं जानण दी कोशिश करनी। हरिमंदर साहब नूं देखो ना, गोल्डन टेंपल है, सिउना लग्या होए ना ना ना। पर हुण तुसीं तीन गल्लां ते खड़े सिखो, जाने हो ना तुसीं तीर्थां ते, तीन गल्लां जांदे ही कहणगे बल्ला बल्ला किड्डा वड्डा गुरुद्वारा है। ਉਹ ਗੁਰਦੁਆਰੇ ਵੀ ਵੱਡੇ ਛੋਟੇ ਹੁੰਦੇ? ਕਿਤੇ ਕੋਈ ਬਿਲਡਿੰਗ ਗੁਰਦੁਆਰਾ ਹੁੰਦੀ ਹੈ? ਨਹੀਂ ਨਹੀਂ। ਦੂਜਾ ਕਹਿੰਦੇ ਬਈ ਸਰੋਵਰ ਵੀ ਬਹੁਤ ਵੱਡਾ। ਤੀ ਗੱਲ ਕਹਿੰਦੇ ਲੰਗਰ ਚ ਖੀਰ ਵੀ ਹੈਗੀ, ਅੱਜ ਖਿਆ ਕੋਈ ਸਤਨਾਮ ਹੋ ਗਈ ਯਾਤਰਾ। ਇਹ ਤਿੰਨੇ ਚੀਜ਼ਾਂ ਦੇਖਣ ਕਰਨੀ ਹੈ, ਝੂਠ ਜਾਣੋ
ਜਾਣਨ ਦੀ ਲੋੜ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਆਪਾਂ ਕੋਸ਼ਿਸ਼ ਕਰਾਂਗੇ ਤੁਹਾਡੇ ਚਰਨਾਂ ਚ ਅੰਮ੍ਰਿਤਸਰ ਸਾਹਿਬ ਹੈ ਕੀ, ਸ਼ਹੀਦ ਹੁੰਦਾ ਕੀ ਨੇ, ਸ਼ਹੀਦੀ ਪਦਵੀ ਮਿਲਦੀ ਕਿਹਨੂੰ ਹੈ, ਸੰਤ ਬਾਬਾ ਜਰਨੈਲ ਸਿੰਘ ਜੀ ਨੇ ਪਦਵੀ ਕਿੱਥੋਂ ਪ੍ਰਾਪਤ ਕੀਤੀ, ਮੇਰੇ ਵਰਗੇ ਦੀਆਂ ਗੱਲਾਂ ਨਾਲ ਨਹੀਂ ਨਹੀਂ, ਕੋਈ ਪਿਛਲੇ ਜਨਮ ਦੀ ਤਪੱਸਿਆ ਸੀ, ਜਿਸ ਤਪੱਸਿਆ ਨੂੰ ਬ੍ਰਹਮ ਗਿਆਨੀ ਤਤ ਵੇਦਾ ਪੂਰਨ ਪੁਰਖ ਬਾਬਾ ਗੁਰਬਚਨ ਸਿੰਘ ਜੀ ਨੇ ਪਛਾਣਿਆ। ਨਹੀਂ ਸਾਧਕ ਤੇ ਮੰਗਦਾ ਹੁੰਦਾ ਕਿਸੇ ਤੋਂ, ਆਪਣੇ ਪੁੱਤ ਛੱਡੀ ਬੈਠੇ ਤੇ ਉਹਨਾਂ ਦੇ ਘਰ ਜਾ ਕੇ ਪੁੱਤ ਮੈਨੂੰ ਦਿਓ। ਬਾਬਾ ਜਰਨੈਲ ਸਿੰਘ ਜੀ ਮੰਗ ਕੇ ਲਏ ਸੀ ਗਿਆਨੀ ਗੁਰਬਚਨ ਸਿੰਘ ਖਾਲਸਾ ਜੀ ਨੇ, ਇਹ ਮੈਨੂੰ ਦੋ। ਉਹਨੂੰ ਪਤਾ ਸੀ ਪਿਛਲੇ ਜਨਮ ਦੇ ਸੰਬੰਧਾਂ ਦਾ। ਸੁਬੋਤ ਬਹੁਤ ਧੰਨਵਾਦ। ਅੱਜ ਇੱਕੋ ਬੇਨਤੀ ਮੈਂ ਉਸਾਨਕਾ ਦੇ ਰੂਪ ਵਿੱਚ, ਸੁਣਨਾ ਕਿਉਂ ਹੈ, ਕੁਝ ਜਾਣਨ ਖਾਤਰ, ਪੜ੍ਹਨਾ ਕਿਉਂ ਹੈ, ਕੁਝ ਜਾਣਨ ਖਾਤਰ, ਉਹ ਦੇਖਣਾ ਵੀ ਕਿਸੇ ਕੰਮ ਨਹੀਂ ਜਿਸ ਦੇਖੇ ਵਿੱਚੋਂ ਕੁਝ ਜਾਣਿਆ ਨਹੀਂ ਗਿਆ। ਪ੍ਰੇਮ ਨਾਲ ਬੇਨਤੀ ਹੈ ਤੁਹਾਡੇ ਚਰਨਾਂ ਵਿੱਚ ਜੋ ਪ੍ਰਬੰਧਕ ਸਮਾਂ ਬਖਸ਼ਣਗੇ, ਸਮੇਂ ਸਿਰ ਆ ਕੇ ਭਾਈ ਆਪਾਂ ਨੇ ਗੁਰੂ ਦੇ ਚਰਨਾਂ ਦੀ ਧੂੜ, ਗੁਰੂ ਦੇ ਸ਼ਬਦਾਂ ਦੀ ਰੋਸ਼ਨੀ ਪ੍ਰਾਪਤ ਕਰਨੀ ਹੈ। ਬਹੁਤ ਬਹੁਤ ਤੁਹਾਡਾ ਸੰਗਤਾਂ ਦਾ ਧੰਨਵਾਦ, ਸਭ ਤੋਂ ਵੱਧ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਨ੍ਹਾਂ ਦੀ ਛਤਰ ਛਾਇਆ ਹੇਠ ਤੁਹਾਡੀ ਸੇਵਾ ਦਾ ਸਮਾਂ ਪ੍ਰਾਪਤ ਹੋਇਆ। ਭੁੱਲਾਂ ਤੋਂ ਖਿਮਾ ਬਖਸ਼ਣੀ, ਅੱਗੋਂ ਲਈ ਸ਼ੁੱਧ ਸੇਵਾ ਕਰਨ ਦਾ ਬਲ ਬਖਸ਼ਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।